मम्मी तैयार हो गए तुसीं? हाँ जी पुत, मैं तैयार ही हूँ। मैं सिर्फ दुपट्टा बदलना। ठीक आ मम्मी, तुसीं दवाई पा ली अपनी? पा ली है दवाई, सारा कुछ रख लिया। हुण तां बड़ी खुश है वी, बड़ी चली आ। मम्मी आ किदां दीआं गल्लां करदे हुंदे तुसीं? मैं तां कदी इदां सोचिया वी नहीं हैगा। ना तूं कहनू सोचना, मैनूं पता है तेरे ढिड च की आ। मैं तेरी राग राग तों वाकफ आ। मम्मी जी अहीं कदी कहा नहीं कि तुसीं इत्थों जाओ, तुसीं आपे गल्लां बणाई जांदे जी। तूं बहुत कुछ कहेगा, तेरा की आ? तू तो अपनी जनानी के पिछे लगना। मम्मी तुझी क्यों बहस करने ना ना? रहने तो छोटा खोड़ा। सहज चल पुत चलिए, इन्हों का तो यो हार रहना। मम्मी। हाँ जी पुत। अपना ही घर है, किवें लग्या? वो तो घर तो बहुत सोहना, मैं तो बहुत पसंद आया। मम्मी चलो ठीक है, हूँ तो इतने रहना है। ठीक है ठीक है पुत, मेरा लग जाना जी इतने, एड्डा सोहने घर कि जी ना लगेगा। ताई मैं कह रही हूँ इतने ही रहो। हाँ मैं इतने रहूँगी हूँ, मैं नहीं पिंड जाना। चलो मम्मी तुम कर लो आराम, मैं पानी लेवा डे लिए। ठीक है पुत। चलो आ चंगा होया, बलजीत तो मेरा खेड़ा छुट्टिया, मैंने तो वैसे ही नहीं चंगी लगती। मम्मी हाँ जी, हुण वैसे भी तुहानू उत्थे जाण दी कोई लोड़ नहीं हैगी, इत्थे रहो तुसीं। ठीक है पुत। आहो मम्मी सही कहिंदी मणी, उत्थे की आ लड़ाई है सारा दिन। आ गया पुत। हाँ जी पुत, मेरी किन्नी सेवा करदा, लत्तां घुटन दिया। रघुवीर तो कभी मेरे लागे नहीं बैठा, तो लत्तां तो की घुटनियां मेरिया। चल कोई नहीं मम्मी, हैगा हुण मैं। मम्मी उन्हां दा अगे दिमाग खराब होया वा, जदों अहीं पिंड जाने उदों औखे हो जांदे आ, तां ही तुहानूं उत्थों कढ के इत्थे लैंदा वा। इत्थे तुसीं सुख दी जिंदगी जीओ मसां। सहज पुत तेरा वी घर आ, उह इस तरह कितना रोक लेगा घर आउण तों तैनूं। आपां कहिड़ा डरदे उन्हां तों, कोई नहीं आप जाया करांगे। वो तो रोटी पानी कर लिया कि नहीं अजे? नहीं मम्मी अजे नहीं बनाया। वो तो मैं कर ली रेस्ट, फिर मैं बनावा। कोई नहीं मम्मी तुम आराम कर लो, मैं आपे बना लैनी हाँ। वो तो उत्थे मैं सारा दिन वेली रही हाँ, तो मेरा इत्थे आई का की फायदा जो मैं तेरे नाल कोई काम ही ना करवाया ते। चलो ठीक है मम्मी, जिदा तुम ठीक लगता उदा ही कर लो। चल ठीक है। चल वधिया हो गया ना, माता ते लाती कम। ओह हजे ना कम करा मम्मी तो इना, नहीं तो अपना फिर मेन कम नहीं होना। ओ एक दिन ना की फर्क पैन लगा वा, कर लैन दो कम मम्मी नू। ओ फर्क दस क्यों नहीं पैना, मैं मम्मी दी सेवा करन डया ही ते तू कम ते लाता। ले आ गल ते मैं सोची नहीं, चलो सॉरी मैं हुणे जानी मम्मी ना करौनी कम। बलजीत मैं फोन करके पुछना सहज हुणे पहुंचे कि नहीं अजे। यार भाई का फोन फिर आ गया वा, एक दिन घंटा नहीं होया तो फोन ते फोन मगरे। हैलो हैलो सहज पहुँच गए ठीक ठाक? आहो भरावा पहुँच गए हाँ, तैं फोन करके बार बार तंग ना कर मैनू, दिमाग खराब लो। हाँ फोन ही कटता वा यार, एवें दिमाग खाई जांदा उत्थे वेला बैठा, ना कोई काम ते ना कोई कार, वेला बस इसे काम नहीं है। की हो गया, किन्ना इन्ना लड़ी जन्ने आ, कौन ही? ओ इक्को ही आ जिन्ने जान खाणी साडी, रघुवीर भाजी ही,
ਉਹ ਫੋਨ ਕਰਕੇ ਪੁੱਛਣ ਡਿਆ ਪਹੁੰਚ ਗਿਆ ਕਿ ਨਹੀਂ। ਐਵੇਂ ਨਾ ਬਾਰ ਬਾਰ ਫੋਨ ਚੁੱਕੀ ਜਾਓ, ਚੁੱਪ ਕਰਕੇ ਨੰਬਰ ਬਲੌਕ 'ਚ ਪਾਓ, ਉਹਨਾਂ ਨੇ ਹਟਣਾ ਫੋਨ ਕਰਨ। ਉਹ ਪਾਉਣਾ ਹੀ ਪੈਣਾ ਬਲੌਕ 'ਚ, ਇਹਨਾਂ ਨੂੰ ਤਾਂ ਐਂ ਲੱਗਦਾ ਕਿ ਸਹਿਜ ਵਿਹਲੇ ਹੀ ਬਸ ਗੱਲਾਂ ਮਾਰਨ ਨੂੰ। ਸਹੀ ਕਿਹਾ ਸਹਿਜ ਤੁਸੀਂ, ਇਹਨਾਂ ਨੂੰ ਤਾਂ ਅਸੀਂ ਵਿਹਲੇ ਹੀ ਲੱਗਦੇ ਹਾਂ, ਇਹਨਾਂ ਨੂੰ ਤਾਂ ਲੱਗਦਾ ਜਿੱਦਾਂ ਕੰਮ ਹੀ ਨਹੀਂ ਕਰਦੇ ਕੋਈ। ਉਹ ਤਾਂ ਮੈਂ ਰੋਟੀ ਬਣਾਤੀ ਆ, ਕਰਤਾ ਸਾਰਾ ਕੰਮ ਰਸੋਈ ਦਾ। ਚਲੋ ਬਹਿ ਜਾਓ ਤੁਸੀਂ, ਮੈਂ ਪਾ ਲਿਆ ਮੈਂ ਰੋਟੀ। ਮੰਮੀ ਕਿਵੇਂ ਦਾ ਲੱਗਾ ਇੱਥੇ ਆ ਕੇ? ਸਹਿਜ ਮੇਰਾ ਤਾਂ ਮਾਣ ਹੀ ਖੁਸ਼ ਹੋ ਗਿਆ, ਪੁੱਤ ਬਹੁਤ ਵਧੀਆ, ਇਹੋ ਜਿਹਾ ਘਰ ਤਾਂ ਅਸੀਂ ਵੇਖਿਆ ਹੀ ਨਹੀਂ ਕਦੀ ਜਿਹੋ ਜਿਹਾ ਤੂੰ ਬਣਾ ਛੱਡਿਆ। ਚਲੋ ਠੀਕ ਆ, ਹੁਣ ਇੱਕ ਦੋ ਦਿਨ ਤੱਕ ਨਾ ਤੁਹਾਨੂੰ ਸ਼ਹਿਰ ਘੁਮਾ ਲਿਆਉਂਦੇ ਸਾਰਾ। ਸਹਿਜ। ਹਾਂਜੀ ਮੰਮੀ। ਪੁੱਤ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਹਾਂ ਵੀ ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆ ਤੁਸੀਂ ਆਪਣੇ ਨਾਂ ਕਰਾ ਲਓ। ਹਾਂ, ਮੇਰਾ ਤੁਹਾਡੇ ਤੋਂ ਬਗੈਰ ਕੌਣ ਆ ਹੁਣ? ਮੰਮੀ ਅਸੀਂ ਬੜਾ ਤੁਹਾਡੀ ਜ਼ਮੀਨ ਕਿੱਦਾਂ ਲੈ ਸਕਦੇ ਹਾਂ? ਪੁੱਤ ਇੱਕ ਨਾ ਇੱਕ ਦਿਨ ਤਾਂ ਮੈਂ ਤੁਹਾਨੂੰ ਹੀ ਜ਼ਮੀਨ ਦੇਣੀ ਆ, ਜੇ ਮੈਨੂੰ ਕੁਛ ਹੋ ਗਿਆ ਤੇ ਐਵੇਂ ਫਿਰ ਤੁਹਾਡੇ ਰਘਬੀਰ ਵਿੱਚ ਲਾ ਤੜਾਉਂਦਾ ਫਿਰੇਗਾ। ਚੱਲ ਛੱਡੋ ਸਾਰੀਆਂ ਗੱਲਾਂ, ਆਹ ਫੜੋ ਤੁਸੀਂ ਚੌਲ ਖਾਓ ਤੇ ਰੋਟੀ ਵੀ ਦੱਸ ਦਿਓ ਮੈਨੂੰ, ਮੈਂ ਲਿਆ ਦੂੰਗੀ। ਪੁੱਤ ਮੈਂ ਚੌਲ ਖਾ ਕੇ ਮੈਂ ਰੋਟੀ ਨਹੀਂ ਖਾਂਦੀ ਹੁੰਦੀ। ਚਲੋ ਜਿੰਨੇ ਵੀ ਖਾਣੇ ਖਾ ਲਓ ਫਿਰ। ਮੰਮੀ ਸਾਨੂੰ ਕੋਈ ਲਾਜ਼ ਨਹੀਂ ਤੁਹਾਡੀ ਜ਼ਮੀਨ ਦਾ, ਅਸੀਂ ਤਾਂ ਬਸ ਤੁਹਾਡੀ ਸੇਵਾ ਕਰਨੀ ਹੈ। ਪੁੱਤ ਸੇਵਾ ਤਾਂ ਜਿੰਨੀ ਮਰਜ਼ੀ ਕਰ ਲਿਓ ਜੇ, ਪਰ ਆ ਜ਼ਮੀਨ ਵਾਲਾ ਕੰਮ ਜਿਹੜਾ ਨਾ ਇਹ ਕਰਵਾ ਲਓ, ਇਹ ਜ਼ਰੂਰੀ ਆ ਕਿਉਂਕਿ ਮੇਰਾ ਕੀ ਪਤਾ। ਠੀਕ ਆ ਮੰਮੀ, ਅਸੀਂ ਕਿਹੜਾ ਤੁਹਾਡੇ ਕਹਿਣੇ ਤੋਂ ਬਾਹਰ ਆ। ਪੁੱਤ ਜਿਹੜਾ ਕੰਮ ਹੋ ਜਾਏ ਨਾ ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਕੀ ਕਹਿੰਦਾ ਸਹਿਜ? ਕਹਿਣਾ ਕੀ ਆ, ਤੈਨੂੰ ਪਤਾ ਹੈਗਾ ਜਿੰਨੀ ਕਹਿੰਦਾ ਅਗਲ ਵਾ, ਫੋਨ ਹੀ ਕੱਟਤਾ ਉਸੇ ਵੇਲੇ। ਜਦੋਂ ਜ਼ਿਆਦਾ ਪੈਸਾ ਆ ਜਾਏ ਨਾ ਦਿਮਾਗ ਖਰਾਬ ਹੋ ਜਾਂਦਾ ਉੱਥੇ। ਮੈਂ ਕਿਹਾ ਚੱਲ ਮੰਮੀ ਦਾ ਹਾਲ ਚਾਲ ਪੁੱਛ ਲੈਂਦੇ ਹਾਂ। ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ। ਉਹ ਚੱਲ ਠੀਕ ਆ, ਬੱਤੀ ਵੀ ਆਉਣ ਵਾਲੀ ਆ, ਮੈਂ ਮੰਮੀ ਤੋਂ ਫੇਰਾ ਮਾਰਾਂ, ਪਾਣੀ ਲਾਉਣ ਵਾਲਾ ਕੁਮਾਰ ਨੂੰ। ਚੰਗਾ। ਦੱਸ ਮੈਂ ਕਿਹੜਾ ਕਮਲਾ, ਮੈਂ ਕਦੀ ਇਹਨਾਂ ਕੋਈ ਫਰਕ ਨਹੀਂ ਕੀਤਾ ਤੇ ਇਹਨਾਂ ਮੇਰੇ ਨਾਲ ਕੋਈ ਕੀਤਾ, ਹੱਦ ਵਾਲੀ ਗੱਲ ਆ, ਇਹਨਾਂ ਕੋਲ ਲੋਹ ਲਿਆ ਦੀ ਹੈ ਨਹੀਂ ਕਿਸੇ ਦਾ। ਕੀ ਹੋ ਗਿਆ ਵਾ, ਕਿਉਂ ਗੱਲਾਂ ਕਰਨ ਡੇ ਜੇ? ਨਾ ਗੱਲਾਂ ਨਾ ਕਰਾਂ ਤੇ ਹੋਰ ਕੀ ਕਰਾਂ, ਮੰਮੀ ਨੇ ਹੱਦ ਕੀਤੀ ਆ, ਮੈਂਬਰ ਨੂੰ ਪੈਲੀ ਦਿੱਤੀ ਆਪਣੇ ਠੇਕੇ ਦੇ। ਨਾ ਉਹ ਕੀ ਕਾਨੂੰ ਦੇਤੀ ਆ, ਮੰਮੀ ਨੂੰ ਆਪਣੇ ਪੁੱਤ ਤੇ ਭਰੋਸਾ ਨਹੀਂ ਹੈਗਾ ਦੱਸ। ਨੋ ਜਾਂਦਾ ਮੇਰੇ ਕੋਲ ਐਡਵਾਂਸ ਪੈਸੇ ਵੀ ਲੈ ਗਏ। ਨਾ ਇੱਦਾਂ ਕਿੱਦਾਂ ਮੰਮੀ ਪੈਲੀ ਉਹਨਾਂ ਨੂੰ ਠੇਕੇ ਤੇ ਦੇ ਗਈ ਆ, ਹੁਣੇ ਮੰਮੀ ਨਾਲ ਗੱਲ ਕਰੋ, ਹੁਣੇ ਗੱਲ ਕਲੀਅਰ ਹੋਣੀ ਚਾਹੀਦੀ ਆ। ਮੈਨੂੰ ਤਾਂ ਮੰਮੀ ਤੇ ਹੈਰਾਨਗੀ ਹੁੰਦੀ ਆ, ਮੰਮੀ ਮੈਂ ਇੱਦਾਂ ਕਿੱਦਾਂ ਕਰ ਸਕਦੀ ਆ, ਬਾਹਰੋਂ ਬਾਹਰ ਹੀ ਗੱਲ ਕੰਮ ਕਰ ਲਿਆ ਸਾਰੀ। ਇਹ ਕੰਮ ਬਾਹਰੋਂ ਬਾਹਰ ਨਹੀਂ ਹੋਏ ਹੈਗੇ, ਸਹਿਜ ਇੱਥੇ 4 ਦਿਨ ਰਿਹਾ ਵਾ ਨਾ, ਸਹਿਜ ਦੀ ਸਹਿ ਨਾ ਹੋਇਆ ਇਹ ਸਾਰਾ ਕੰਮ। ਮੈਂ ਕਦੀ ਫਰਕ ਨਹੀਂ ਕੀਤਾ ਸਹਿਜ ਦੇ ਨਾਲ, ਪਰ ਇਹਨਾਂ ਵੇਲਾ ਕੀ ਕੀਤਾ ਜੀ, ਮੇਰੇ ਹੁੰਦਿਆਂ ਪੈਲੀ ਹੋਰ ਕਿਸੇ ਨੂੰ ਦਿੱਤੀ ਬਾਹਰ। ਪਰ ਕਿੱਡੀ ਬੇਇੱਜ਼ਤੀ ਵਾਲੀ ਗੱਲ ਆ, ਲੋਕਾਂ ਨੇ ਕਹਿਣਾ ਇਹਨਾਂ ਦੀ ਮਾਂ ਦੀ ਇਹਨਾਂ ਦੇ ਨਾਲ ਬਣਦੀ ਨਹੀਂ ਹੋਣੀ। ਚਲੋ ਕਰਕੇ ਤਾਂ ਦਿਖਾਤਾ ਨਾ ਇਹਨਾਂ ਨੇ, ਹੁਣ ਜਿਹੜੀ ਆਪਣੇ ਦਿਲ ਕਿਹੜੇ ਆ ਨਾ, ਇਹਨਾਂ ਨੂੰ ਪੰਜੀ ਨਹੀਂ ਉਹਨਾਂ 'ਚੋਂ ਦੇਣੀ ਹੈਗੀ। ਮੰਮੀ ਹੁਣ ਆਵੇ ਹਾਂ ਇੱਥੇ। ਮੰਮੀ ਨੇ ਇਕੱਲਾ ਸਹਿਜ ਦਾ ਹੀ ਕਰਦੇ ਆ, ਮੇਰੇ ਨਾਲ ਪਤਨੀ ਕਾਹਦਾ ਸ਼ਰੀਕਾ ਵਾ, ਕੀ ਮੈਂ ਮਾੜਾ ਕਰਦਾ ਮੰਮੀ ਦਾ? ਮੰਮੀ ਨੂੰ ਕੀ ਪਤਾ ਪਤਾ ਕਿ ਨਹੀਂ, ਇਹ ਤਾਂ ਸਹਿਜ ਨੇ ਨਹੀਂ ਸਾਰਾ ਕੁਛ ਕੀਤਾ। ਉਹ ਮੇਰੀ ਤਾਂ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ ਨਾ, ਦੱਸ ਮੇਰੇ ਹੁੰਦਿਆਂ ਕੋਈ ਦੂਜਾ ਬੰਦੇ ਪੈਲੀ ਬਣੋ ਚੰਗਾ ਲੱਗੂ ਉੱਥੇ ਮੇਰੇ ਲਾਗੇ? ਕੋਈ ਗੱਲ ਨਹੀਂ, ਵਾਹ ਲੈਂਦੋ ਉਹਨਾਂ ਨੂੰ ਸਵਾਦ ਲੈ ਲੈਂਦੋ, ਉਤਨਾ ਵੀ ਅਰਕਾ ਫਸਲ ਘੱਟ ਨਿਕਲੀ ਆ ਨਾ, ਜ਼ਿਮੀਂਦਾਰਾਂ ਨੂੰ ਠੇਕਿਆਂ 'ਚ ਘਾਟਾ ਹੀ ਪੈਂਦਾ ਵਾ। ਯਾਰ ਵਾਧਾ ਹੋਵੇ ਚਾਹੇ ਘਾਟਾ ਹੋਵੇ, ਘਰ ਤੋਂ ਘੱਟ ਮੈਨੂੰ ਇੱਕ ਵਾਰੀ ਪੁੱਛ ਤਾਂ ਲੈਂਦੇ। ਚਲੋ ਹੁਣ ਬਸ ਕਰੋ, ਕਿਉਂ ਇੰਨੀ ਟੈਨਸ਼ਨ ਲਈ ਆ, ਜਿਹੜਾ ਕੰਮ ਹੁਣ ਹੋ ਗਿਆ ਉਹ ਵਾਪਸ ਤਾਂ ਨਹੀਂ ਨਾ ਹੋਣਾ, ਹੁਣ ਮੰਮੀ ਆਊਗੀ ਤਾਂ ਫਿਰ ਹੀ ਗੱਲ ਹੋਊਗੀ ਨਾ, ਤੇ ਜਾਂ ਤਾਂ ਫੋਨ ਕਰੋ ਹੁਣੇ ਹੀ। ਸਹਿਜ ਸਹਿਜ। ਹਾਂਜੀ ਮੰਮੀ। ਹਾਂ ਅੱਜ ਛੁੱਟੀ ਲੈ ਲਾ ਪੁੱਤ। ਕਿਉਂ? ਅੱਜ ਆਪਾਂ ਕਚਹਿਰੀ ਚੱਲੀਏ। ਛੁੱਟੀ ਤਾਂ ਮੈਂ ਲਈ ਹੈ ਸਵੇਰ ਦੀ। ਹਾਂ ਤੇ ਚੱਲ ਫਿਰ ਅੱਜ ਕਚਹਿਰੀਓ ਆਪਣਾ ਕੰਮ ਨਿਬੇੜ ਆਈਏ। ਚਲੋ ਮੈਂ ਤਿਆਰੀ ਕੱਪੜੇ ਪਾਈ ਆ। ਚੱਲ ਫਿਰ ਚਲੋ ਮੈਂ ਗੱਡੀ ਕੱਢ ਦਾਂ। ਚਲ ਆਹ ਤਾਂ ਵਧੀਆ ਹੋ ਗਿਆ, ਇਹ ਕਰੀ ਜ਼ਮੀਨ ਨਾ ਹੋ ਗਈ ਨਾ ਤਾਂ ਬੁੜੀ ਨੂੰ ਕਿੰਨੇ ਪੁੱਛਣਾ ਆ, ਇਹਨੂੰ ਤਾਂ ਫਿਰ ਪਿੰਡ ਹੀ ਛੱਡ ਆਉਣਾ ਵਾ, ਇਹਦੀ ਸੇਵਾ ਕੌਣ ਕਰੇ? ਮਣੀ। ਹਾਂਜੀ। ਜ਼ਮੀਨ ਤਾਂ ਨਾਲ ਵਾਲੀ ਮੰਮੀ ਦੀ, ਹੁਣ ਇੱਕ ਅੱਧੇ ਦਿਨ ਤੱਕ ਨਾ ਮੰਮੀ ਨੂੰ ਪਿੰਡ ਛੱਡ ਆਈਏ। ਕੋਈ ਨਹੀਂ ਛੱਡ ਆਵਾਂਗੇ, ਅਜੇ ਥੋੜ੍ਹੇ ਦਿਨ ਬੁੜੀ ਤੋਂ ਸੇਵਾ ਤਾਂ ਕਰਾ ਲਈਏ। ਉਹ ਕਰਾਲਾ ਜਿੱਦੀ ਕਰਾਉਣੀ ਸੇਵਾ ਤੂੰ, ਬਹੁਤਾ ਟਾਈਮ ਨਹੀਂ ਮੰਮੀ ਨੂੰ ਰੱਖਣਾ ਇੱਥੇ, ਛੱਡ ਆਉਣਾ ਪਿੰਡ। ਠੀਕ ਆ, ਕੋਈ ਗੱਲ ਨਹੀਂ ਛੱਡ ਆਵਾਂਗੇ। ਮਣੀ ਕੀ ਕਰਦੇ ਪਈ? ਕੁਝ ਨਹੀਂ, ਬਸ ਬੈਠੇ ਸੀ।
ਮਨੇ ਪਤ ਕੰਮ ਤਾਂ ਨਹੀਂ ਰਹਿੰਦਾ ਕਰਨ ਵਾਲਾ ਕੰਮ ਤੇ ਸਾਰਾ ਹੋ ਗਿਆ ਆ ਰਸੋਈ 'ਚ ਭਾਂਡੇ ਰਹਿ ਗਏ ਥੋੜ੍ਹੇ ਸਾਫ਼ ਕਰਨ ਵਾਲੇ ਉਹ ਕਰ ਦਿਓ ਮੈਂ ਥੋੜ੍ਹੀ ਰੈਸਟ ਕਰ ਲਾਂ ਪੁੱਤ ਮੇਰੀ ਹੁਣ ਨਾ ਥੋੜ੍ਹੀ ਸਿਹਤ ਨਹੀਂ ਠੀਕ ਅਤੇ ਮੈਂ ਭਾਂਡੇ ਫੇਰ ਨਾ ਮਾਂਜਦਾ ਨਹੀਂ ਨਹੀਂ ਮੰਮੀ ਹੁਣੇ 5 ਮਿੰਟ ਲੱਗਣੇ ਕਰ ਦਿਓ ਐਵੇਂ ਕੋਈ ਆ ਗਿਆ ਤਾਂ ਬੁਰਾ ਲੱਗੂਗਾ ਠੀਕ ਹੈ ਪੁੱਤ ਕਰ ਦਿੰਦੀ ਹਾਂ ਤੁਸੀਂ ਵੇਖੀ ਚੱਲਿਓ ਹੁਣ ਤੁਹਾਡੀ ਮੰਮੀ ਦੇ ਭਾਂਡੇ ਵੀ ਮਜਵਾਉਣੇ ਮੈਂ ਉਹ ਜੋ ਮਰਜ਼ੀ ਕਰਾ ਲਾ ਮੈਂ ਕਿਹੜਾ ਤੈਨੂੰ ਕੁਛ ਕਿਹਾ ਵਾ ਨਾਲੇ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ ਹੁਣ ਆਪਣੀ ਮੰਮੀ ਨੂੰ ਕਹਿ ਦਿਓ ਵੀ ਇੱਥੋਂ ਚੱਲ ਜੇ ਆਉਣ ਨੂੰ ਜ਼ਰੂਰਤ ਨਹੀਂ ਹੈਗੀ ਉਹਦੀ ਮਣੀ ਤੂੰ ਆਪੇ ਕਹਿ ਦੇ ਮੈਂ ਨਹੀਂ ਕੁਝ ਕਹਿੰਦਾ ਤੈਨੂੰ ਜੋ ਮਰਜ਼ੀ ਕਹਿ ਦੇ ਅੱਛਾ ਹੁਣ ਉਹਦੇ ਸਾਹਮਣੇ ਚੰਗਾ ਬਣਦੇ ਆ ਉਹ ਚੰਗਾ ਨਹੀਂ ਬਣਦਾ ਪਰ ਮੈਂ ਇਦਾਂ ਕਿੱਦਾਂ ਬੋਲੂੰ ਯਾਰ ਚੁੱਪ ਕਰਕੇ ਨਾ ਤੇ ਕਹਿ ਦਿਓ ਆਪੇ ਮੈਂ ਨਹੀਂ ਕੁਝ ਕਹਿਣਾ ਹੈਗਾ ਨਹੀਂ ਹੁਣ ਸੋਚੀ ਜਾਣਾ ਕਿ ਫੋਨ ਵੀ ਲਾਓਗੇ ਆ ਜੇਬ 'ਚ ਤੇ ਫੋਨ ਪਿਆ ਉਹ ਲਾਓ ਹਾਂ ਤੁਹਾਨੂੰ ਕਾਹਦਾ ਡਰ ਵਾ ਜਿਹੜੀ ਗੱਲ ਕਰਨੀ ਉਹ ਕਰਨੀ ਪੈਣੀ ਆ ਅੱਜ ਨਹੀਂ ਤੇ ਕੱਲ ਇਹਨਾਂ ਚੰਗਾ ਵੀ ਅੱਜ ਹੀ ਨਿਬੇੜ ਲਈਏ ਯਾਰ ਇੱਕ ਤਾਂ ਵੀਰ ਜੀ ਨੇ ਬਹੁਤੀ ਜਾਣ ਖਾਧੀ ਆ ਆ ਫੇਰ ਫੋਨ ਆ ਗਿਆ ਵਾ ਛੱਡੋ ਭਰਾ ਮੈਂ ਚੁੱਕਦੀ ਆ ਤੂੰ ਨਹੀਂ ਚੁੱਕਣਾ ਹੈਲੋ ਹੈਲੋ ਹਾਂ ਮਨੀ ਸਹਿਜ ਨਾਲ ਗੱਲ ਕਰੀ ਮੇਰੀ ਉਹ ਸਹਿਜ ਹੈ ਨਹੀਂ ਘਰੇ ਕਦੋਂ ਆਊਗਾ ਨਾਲੇ ਕੀ ਕੰਮ ਤੁਹਾਨੂੰ ਇੰਨੇ ਵਿਹਲੇ ਨਹੀਂ ਹੈਗੇ ਸਾਰਾ ਦਿਨ ਤੂੰ ਜਿਹੜਾ ਸੇਰੀ ਖਾਨੇ ਰਹਿੰਦੇ ਆ ਸੌ ਕੰਮ ਹੁੰਦਾ ਉਹਨੂੰ ਵਿਹਲਾ ਤਾਂ ਕੁੜੀ ਕੋਈ ਵੀ ਨਹੀਂ ਹੁੰਦਾ ਆਹੋ ਬਿਨਾਂ ਕੰਮ ਤੋਂ ਫਿਰ ਫੋਨ ਕਰਤਾ ਨਾ ਪਤਾ ਨਹੀਂ ਸਮਝ ਗਈ ਆਪਣੇ ਆਪ ਨੂੰ ਮਾਸਾ ਨਹੀਂ ਅਕਲ ਆ ਗਈ ਵੱਡੇ ਨਿੱਕੇ ਨਾਲ ਬੋਲਣ ਦੀ ਸਹਿਜ ਤਾਂ ਪਹਿਲਾਂ ਚੰਗਾ ਸੀ ਅੱਜ ਜਦੋਂ ਦੀ ਮਣੀ ਆਈ ਹੈ ਨਾ ਇਹਨੇ ਹੀ ਉਹਨੂੰ ਪੜਾਇਆ ਵਾ ਮੈਂ ਕਦੀ ਫਰਕ ਨਹੀਂ ਸਮਝਿਆ ਨਿਆਣਿਆਂ ਨੂੰ ਰੱਖਿਆ ਸੀ ਆਪਣੇ ਨੂੰ ਚੰਗੇ ਬੰਦੇ ਦੀ ਉਦਾਂ ਕਦਰ ਨਹੀਂ ਹੁੰਦੀ ਹੁਣ ਨੌਕਰੀ ਵਾਲਾ ਹੋ ਗਿਆ ਨਾ ਤਾਂ ਇਹ ਬਹੁਤ ਹੀ ਆਕੜ ਵਿਖਾਲਦਾ ਵਾ ਸਹਿਜ ਆ ਪੁੱਤ ਮੇਰੀ ਦਵਾਈ ਫੜਾ ਦੇ ਮੇਰੇ ਗੋਡੇ ਬੜੇ ਭੀੜ ਕਰਨ ਡਿਆ ਮੇਰੇ ਕੋ ਉੱਠਿਆ ਨਹੀਂ ਜਾਂਦਾ ਮੰਮੀ ਮੇਰੇ ਕੋਲ ਤੁਹਾਡੀ ਸੇਵਾ ਹੁੰਦੀ ਆਪੇ ਫੜ ਲਓ ਮਣੀ ਹਾਂਜੀ ਪੁੱਤ ਮੇਰੀ ਦਵਾਈ ਫੜਾ ਦੇ ਗੋਡੇ ਬੜੇ ਭੀੜ ਕਰਦੇ ਅੱਗੇ ਸਾਈ ਨੂੰ ਆਖਿਆ ਉਹਨੇ ਵੀ ਨਹੀਂ ਫੜਾਈ ਮੇਰਾ ਪੁੱਤ ਫੜਾ ਦੇ ਮੈਂ ਪਹਿਲਾਂ ਕੰਮ ਤੋਂ ਥੱਕੀ ਆਈ ਹਾਂ ਉਹਨੇ ਸੁੱਤੀ ਉੱਠੀ ਅਤੇ ਤੁਹਾਡੇ ਨਾਲ ਹੀ ਫਰਮਾਇਸ਼ਾਂ ਸ਼ੁਰੂ ਹੋ ਗਈਆਂ ਆ ਮੈਂ ਨਹੀਂ ਫੜਾਉਣੀ ਹੈਗੀ ਮੰਮੀ ਦਾ ਫੋਨ ਹੈਲੋ ਹੈਲੋ ਕਿਵੇਂ ਆ ਰਘਵੀਰ ਹਾਂਜੀ ਮੰਮੀ ਠੀਕ ਠਾਕ ਹੁਣ ਵਾਰ ਵਾਰ ਨਿਆਣਿਆਂ ਨੂੰ ਕਿਉਂ ਫੋਨ ਕਰਦਾ ਹੈ ਕੀ ਪੁੱਛਣਾ ਜੀ ਉਹਨਾਂ ਨੂੰ ਮੰਮੀ ਮੇਰੇ ਤੋਂ ਪੁੱਛੋ ਤਾਂ ਮੈਨੇ ਕਿੰਨਾ ਪੈਸੇ ਦਿੱਤੀ ਤੁਸੀਂ ਮੈਂਬਰ ਨੂੰ ਸਹਿਜ ਦੀ ਮਰਜ਼ੀ ਆ ਉਹ ਜਿਵੇਂ ਮਰਜ਼ੀ ਕਰੇ ਹੁਣ ਨਹੀਂ ਕਿਉਂ ਮਰਜ਼ੀਆਂ ਕਰੋ ਅੱਧੀ ਜ਼ਮੀਨ ਮੇਰੀ ਅੱਧੀ ਤੁਹਾਡੀ ਆ ਜ਼ਮੀਨ ਤਾਂ ਮੈਂ ਸਹਿਜ ਦੇ ਨਾਂ ਕਰਵਾ ਦਿੱਤੀ ਹੋਈ ਆ ਕੀ ਆਹੋ ਜਿਹੜਾ ਮੈਨੂੰ ਸਾਂਭੇਗਾ ਜ਼ਮੀਨ ਤਾਂ ਫਿਰ ਮੈਂ ਉਹਨੂੰ ਹੀ ਦੇਣੀ ਸੀ ਉਹ ਮੰਮੀ ਤੁਸੀਂ ਇਹ ਕੀ ਕੀਤਾ ਜ਼ਮੀਨ ਤੁਸੀਂ ਆਪਣੇ ਕੋਲ ਰੱਖਣੀ ਸੀ ਰਘਵੀਰ ਮੇਰੀ ਮਰਜ਼ੀ ਮੇਰੀ ਜ਼ਮੀਨ ਤੂੰ ਮੇਰੀ ਖਾਤਰ ਕਰਦਾ ਕੀ ਰਿਹਾ ਹੈ ਅਤੇ ਕੀ ਕੀਤਾ ਜੀ ਉਹ ਮੰਮੀ ਮੇਰਾ ਕੀਤਾ ਤਾਂ ਕਿਸੇ ਨੇ ਉਹਨੂੰ ਦਿਖਿਆ ਤੁਹਾਨੂੰ ਕਿਸੇ ਨੂੰ ਦਿਖਣਾ ਵਾ ਚੱਲ ਠੀਕ ਹੈ ਬੱਸ ਕਰ ਹੁਣ ਮੈਂ ਨਹੀਂ ਹੁਣ ਇੱਥੇ ਆਉਂਦੀ ਮੈਂ ਤਾਂ ਹੁਣ ਇੱਥੇ ਹੀ ਰਹਿਣਾ ਕੋਈ ਨਹੀਂ ਮੰਮੀ ਜਿੱਦਾਂ ਤੁਹਾਨੂੰ ਠੀਕ ਲੱਗਦਾ ਉਦਾਂ ਕਰ ਲਓ ਚੱਲ ਠੀਕ ਆ ਹੁਣ ਫੋਨ ਨਾ ਕਰੀ ਵਾਰ ਵਾਰ ਲਵਾਤੀ ਨਾ ਸਹਿਜ ਨਾ ਪੈਲੀ ਤਾਂ ਉਹ ਫਿਰ ਲੈ ਗਿਆ ਸੀ ਪੱਟੂ ਪਾਉਂਦੇ ਫਿਰਦੇ ਸੀ ਦੋਵੇਂ ਜੀ ਉਹ ਅਸੀਂ ਕਿਹੜਾ ਜ਼ਮੀਨ ਦੇ ਲਾਲਚ ਨੂੰ ਮੰਮੀ ਦੀ ਸੇਵਾ ਕਰਦੇ ਸੀ ਉਹੋ ਨਿਕੰਮਾ ਸੀ ਜਿਹੜਾ ਜ਼ਮੀਨ ਦੇ ਪਿੱਛੇ ਮੰਮੀ ਜਮਾ ਫਿਰਦਾ ਨਾ ਜੇ ਮੰਮੀ ਨੇ ਲਵਾਉਣੀ ਸੀ ਜ਼ਮੀਨ ਤੇ ਦੋਵਾਂ ਪੁੱਤਾਂ ਦੇ ਬਰਾਬਰ ਲਵਾ ਦਿੰਦੀ 1.5 ਕਿੱਲਾ ਉਹਨੂੰ ਦੇ ਦਿੰਦੀ ਤੇ 1.5 ਸਾਨੂੰ ਦੇ ਦਿੰਦੀ ਮੰਮੀ ਨੇ ਜੇ ਪਹਿਲੇ ਦਿਨ ਤੋਂ ਫਰਕ ਰੱਖਿਆ ਜਿਉਂ ਉਹਨੂੰ ਨੌਕਰੀ ਮਿਲੀ ਤੇ ਉਹਦਾ ਪੱਖ ਪੂਰਨਾ ਸ਼ੁਰੂ ਕਰਤਾ ਤੇ ਮੇਰੇ ਨਾਲ ਵਿਤਕਰਾ ਕਰਤਾ ਵੱਡਿਆਂ ਨਾਲ ਇੱਦਾਂ ਹੀ ਹੁੰਦੀ ਹੁੰਦੀ ਆ ਜਦੋਂ ਸੇਵਾ ਕਰਦੇ ਮਰ ਜਾਂਦੇ ਆ ਨਾ ਮਗਰੋਂ ਤੁਹਾਡੀ ਮਾਵਾਂ ਨਿੱਕਿਆਂ ਵਾਲਦੀਆਂ ਹੋ ਜਾਂਦੀਆਂ ਵਾ ਹੁਣ ਬੈਠੇ ਰਹੋ ਕੀ ਹੋਇਆ ਕਿਹਦੇ ਨਾਲ ਗੱਲ ਕਰਨ ਡੇ ਸੀ ਰਘਵੀਰ ਨਾਲ ਕਰਨ ਡਈ ਹਾਂ ਕਿਉਂ ਟੇਕੇ ਨਹੀਂ ਬੈਠਾ ਜਾਂਦਾ ਜਿਹਨੂੰ ਲੱਗਦਾ ਰਘਵੀਰ ਬਿਨਾ ਪੁੱਤ ਮੈਂ ਤਾਂ ਵੈਸੇ ਹੀ ਫੋਨ ਕੀਤਾ ਸੀ ਨਹੀਂ ਕੀ ਮੈਂ ਤੇ ਨਾਲੇ ਬਿਨਾ ਪੁੱਛਿਆ ਫੋਨ ਕਿਉਂ ਕੀਤਾ ਆ
नाले फोन फड़ाओ इधर जो जी किता मुंह चुके फोन ला लिया ताडे गुण इथे रह जाना चुप करके उथे चल जाओ पुत मैं तो सारा कुछ छड़ छड़ा के सारा कुछ तुहानू दे के ताडे कोल आई हां साडी खातर नहीं आई मादा तू तू इथे सुख वेख के आई हां नाले मम्मी जे होले सन रखने ना पिंड चल जाओ अपने मेरी गल सुनो मम्मी ने इदा नहीं जाना है समान बनो मम्मी का छड़ के आईए